ਨਸ਼ੇ ਦੇ ਖਿਲਾਫ ਕੰਮ ਕਰਦੇ ਆ ਉਹਨਾਂ ਦੀ ਰਿਪੋਰਟ ਸੈਂਕੜੇ ਨੌਜਵਾਨ ਦੱਸਦੀ ਹੈ ਕਿ ਸੈਂਕੜੇ ਨੌਜਵਾਨ ਰੋਜ਼ ਮੌਤ ਦੇ ਮੂੰਹ 'ਚ ਜਾਂਦੇ ਆ ਪਰ ਮਾਂ-ਬਾਪ ਨਹੀਂ ਦੱਸਦੇ ਪੱਤਰਕਾਰਾਂ ਨੂੰ ਮਾਂ-ਬਾਪ ਨਹੀਂ ਦੱਸਦੇ ਆਂਢੀ ਗੁਆਂਢੀ ਰਿਸ਼ਤੇਦਾਰਾਂ ਨੂੰ ਕਿਉਂਕਿ ਘਰ ਦੇ ਵਿੱਚ ਛੋਟੀ ਧੀ ਵਿਆਹਣ ਵਾਲੀ ਬੈਠੀ ਹੈ ਕੁਆਰੀ ਪਤਾ ਲੱਗ ਗਿਆ ਕਿ ਇਹ ਧੀ ਦੇ ਵੱਡੇ ਭਰਾ ਨੇ ਚਿੱਟਾ ਲੈ ਕੇ ਚਿੱਟੇ ਦੇ ਨਾਲ ਜਾਣ ਗਈ ਹੈ ਤੇ ਚੰਗੇ ਘਰ ਦਾ ਰਿਸ਼ਤਾ ਨਹੀਂ ਬਣਨਾ ਸੈਂਕੜੇ ਨੌਜਵਾਨ ਤੇ ਅੱਜ ਕੈਪਟਨ ਅਮਰਿੰਦਰ ਸਿੰਘ ਕੀ ਬੋਲਦੇ ਆ ਕਹਿੰਦੇ ਲੱਕ ਬੰਨਤਾ ਮੈਂ ਚਿੱਟੇ ਦਾ ਕਮਰ ਤੋੜਤੀ ਚਿੱਟੇ ਦੀ ਕੋਈ ਬੇਟ ਦਾ ਪਿੰਡ ਹੋਵੇ ਨਾ ਜਿੱਥੇ ਚੌਂਕੀ ਥਾਣਾ ਬੜਾ ਦੂਰ ਹੋਵੇ ਪੁਲਿਸ ਦੂਰ ਹੋਵੇ ਲੁਧਿਆਣਾ ਉਹ ਸ਼ਹਿਰ ਜਿੱਥੇ ਚੱਪੇ ਚੱਪੇ ਤੇ ਪੁਲਿਸੀ ਆ ਖੜਾ ਫਰਲਾਂਗ ਦੇ ਉੱਤੇ ਚੌਂਕੀ ਤੇ ਥਾਣਾ ਮੈਂ ਇੱਕ ਦਿਨ ਲਾਈਵ ਹੋ ਕੇ ਖੁਦ ਚਿੱਟਾ ਖਰੀਦਿਆ ਜਾ ਕੇ ਏਦਾਂ ਚਿੱਟੇ ਦੇ ਪੈਕਟ ਫੜ ਕੇ ਕਮਿਸ਼ਨਰ ਦੇ ਟੇਬਲ ਤੇ ਲਿਜਾ ਕੇ ਧਰਤੇ ਮੈਂ ਕਮਿਸ਼ਨਰ ਸਾਹਿਬ ਭੇਜ ਆਪਣੇ ਮੁੱਖ ਮੰਤਰੀ ਨੂੰ ਜਿਹੜਾ ਰੋਜ਼ ਬੋਲਦਾ ਕਿ ਚਿੱਟਾ ਲੱਕ ਪੰਨਤਾ ਕਮਰ ਤੋੜਤੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਕੇ ਹਟਿਆ ਕੈਪਟਨ ਅਮਰਿੰਦਰ ਸਿੰਘ ਪੂਰੇ ਦਮਗ ਜੇ ਮਾਰ ਰਹੇ ਕਹਿੰਦਾ ਮੈਂ ਚਿੱਟੇ ਦੇ ਮਗਰਮੱਛ ਫੜ ਕੇ ਸਾਰੇ ਅੰਦਰ ਦੇਤੇ ਕੋਈ ਬਾਹਰ ਆ ਤਾਂ ਕਹਿੰਦਾ ਦੱਸੋ ਮੈਨੂੰ ਮੈਂ ਉੱਠ ਕੇ ਖੜਾ ਹੋ ਗਿਆ ਮੈਂ ਕੈਪਟਨ ਸਾਹਿਬ ਮਜੀਠੀਆ ਤੁਹਾਡੇ ਸਾਹਮਣੇ ਬੈਠਾ ਮੈਂ ਉਹ ਲੀਡਰ ਨਹੀਂ ਜਿਹੜਾ ਅਖਬਾਰਾਂ ਦੇ ਵਿੱਚ ਬਿਆਨ ਦਊਂਗਾ ਮੂੰਹ ਤੇ ਗੱਲ ਸੱਚੀ ਜਿਹੜੀ ਆ ਕਹਿ ਕੇ ਆਵਾਂਗੇ ਕੈਪਟਨ ਸਾਹਿਬ ਇਹ ਅਸੀਂ ਨਹੀਂ ਕਹਿੰਦੇ ਇਹ ਪੰਜਾਬ ਦੇ ਲੋਕ ਨਹੀਂ ਕਹਿੰਦੇ ਤੁਸੀਂ ਐਸਟੀਐਫ ਬਣਾਈ ਇੱਕ ਇਮਾਨਦਾਰ ਆਈਪੀਐਸ ਅਧਿਕਾਰੀ ਲੈ ਕੇ ਆਏ ਹਰਪ੍ਰੀਤ ਸਿੱਧੂ ਹਰਪ੍ਰੀਤ ਸਿੱਧੂ ਨੇ ਆਪਣੀ ਡਿਟੇਲ ਰਿਪੋਰਟ ਛਾਣਬੀਣ ਤੁਹਾਡੇ ਕੈਬਨਿਟ ਵਜ਼ੀਰ ਨੇ ਪੜ੍ਹੀ ਮੀਡੀਆ ਦੇ ਸਾਹਮਣੇ ਉਸ ਰਿਪੋਰਟ ਦੇ ਵਿੱਚ ਵਿਕਰਮ ਮਜੀਠੀਆ ਦਾ ਨਾਮ ਨੰਬਰ 1 ਦੇ ਉੱਤੇ ਆ ਕਿਉਂ ਨਹੀਂ ਫੜਦੇ ਇਹਨੂੰ ਸੰਧੀ ਹੈ ਪਹਿਲਾਂ ਭਾਪੇ ਦੀ ਸਰਕਾਰ ਸੀ ਹੁਣ ਚਾਚੇ ਦੀ ਸਰਕਾਰ ਸੰਧੀ ਹੋ ਗਈ ਤੁਹਾਡੀ ਇਸ ਕਰਕੇ ਨਹੀਂ ਫੜਦੇ ਫੜਦੇ ਕਿਹਨੂੰ ਅੱਧੀ ਗ੍ਰਾਮੀ ਵਾਲਾ ਇੱਕ ਗ੍ਰਾਮ ਵਾਲਾ ਜਿਹਨੂੰ FIR ਦੀ ਨਹੀਂ ਨਸ਼ਾ ਮੁਕਤੀ ਕੇਂਦਰ ਦੀ ਜ਼ਰੂਰਤ ਹੈ ਜਿਹਨੂੰ ਜੇਲ੍ਹ ਦੀ ਨਹੀਂ ਇਲਾਜ ਦੀ ਜ਼ਰੂਰਤ ਹੈ ਹਮਦਰਦੀ ਦੀ ਜ਼ਰੂਰਤ ਹੈ ਅਤੇ ਤੁਸੀਂ ਆਪਣਾ ਅੰਕੜਾ ਵਧਾਉਣ ਵਾਸਤੇ ਵੀ ਅਸੀਂ ਨਸ਼ੇ ਦੇ ਖਿਲਾਫ ਬੜੀ ਵੱਡੀ ਮੁਹਿੰਮ ਛੇੜੀ ਹੈ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ FIR ਦਰਜ ਕਰ ਰਹੇ ਹੋ ਮੈਂ ਕੈਪਟਨ ਸਾਹਿਬ ਮੈਂ ਤੈਨੂੰ ਅਸਤੀਫਾ ਲਿਖ ਕੇ ਦੇ ਦੇਣਾ ਆਪਣਾ ਗ੍ਰਹਿ ਬਾਜ਼ਾਰ ਤੁਹਾਡੇ ਕੋਲੇ ਆ ਚਾਰ ਹਫ਼ਤੇ ਤੂੰ ਲਏ ਸੀ ਚਿੱਟਾ ਖਤਮ ਕਰਨ ਵਾਸਤੇ ਤੂੰ ਮੈਨੂੰ ਚਾਰ ਦਿਨਾਂ ਵਾਸਤੇ ਹੋਮ ਮਿਨਿਸਟਰੀ ਠੇਕੇ ਤੇ ਦੇ ਦੇ ਕਾਂਗਰਸ ਦੇ MLA ਬੜਾ ਹੱਸੇ ਉੱਚੀ ਉੱਚੀ ਹੱਸੇ ਮਖੌਲ ਉਡਾਇਆ ਵੀ ਬੈਂਸ ਮੁੱਖ ਮੰਤਰੀ ਦੇ ਕੋਲੋਂ ਹੋਮ ਮਿਨਿਸਟਰੀ ਠੇਕੇ ਤੇ ਮੰਗ ਰਿਹਾ ਚਾਰ ਦਿਨ ਲਈ ਮੈਂ ਰਿਜ਼ਾਈਨ ਲਿਖ ਕੇ ਕੈਪਟਨ ਸਾਹਿਬ ਪਹਿਲਾਂ ਦੇ ਦਿੰਦਾ ਤੈਨੂੰ ਜੇ ਚਾਰ ਦਿਨਾਂ ਦੇ ਵਿੱਚ ਪੰਜਾਬ ਦੀ ਧਰਤੀ ਤੋਂ ਸੂਈ ਨੂੰ ਨੱਕੇ ਨੂੰ ਲਾਉਣ ਜੋਗਾ ਚਿੱਟਾ ਮਿਲ ਗਿਆ ਮੇਰਾ ਰਿਜ਼ਾਈਨ ਸਵੀਕਾਰ ਕਰ ਲਿਓ ਛੱਡ ਜੂੰਗਾ ਰਾਜਨੀਤੀ ਮੈਂ ਤਰੀਕਾ ਦੱਸ ਦਿੰਦਾ ਤੁਹਾਨੂੰ ਮੈਂ ਕੋਈ SPF ਨਹੀਂ ਬਣਾਉਂਦਾ ਮੈਂ ਕਿਸੇ DGP ਨੂੰ ਨਹੀਂ ਸੱਦਣਾ ਮੈਂ ਕਿਸੇ SSP ਨੂੰ ਨਹੀਂ ਸੱਦਣਾ ਮੈਂ ਪੰਜਾਬ ਦੇ ਸਾਰੇ ਥਾਣਿਆਂ ਦੇ SHO ਇਕੱਠੇ ਕਰ ਲੈਣੇ ਆ SHO ਨਾਲ ਮੀਟਿੰਗ ਕਰੂੰਗਾ ਜਿਹਨੇ ਥਾਣਾ ਬਦਲੀ ਕਰਾਉਣਾ ਆਪਣੀ ਬਦਲੀ ਕਰਾਉਣੀ ਹੈ SHO ਸ਼ਿਪ ਛੱਡਣੀ ਹੈ ਚਲੇ ਜਾਓ ਉਹਦੀ ਜਗ੍ਹਾ ਨਵਾਂ ਲੈ ਆਊਂਗਾ ਪਰ ਇਸ ਮੀਟਿੰਗ ਤੋਂ ਬਾਅਦ ਜਿਹੜੇ ਥਾਣੇ ਦੇ ਪਿੰਡ ਦੇ ਵਿੱਚੋਂ ਚਿੱਟਾ ਮਿਲ ਗਿਆ ਉਹ ਥਾਣੇਦਾਰ ਹੈ ਨਹੀਂ ਪੁਲਿਸ ਤੋਂ ਬਾਹਰ 5-7-10 ਭੜਕਾਉਂ SHO ਫੜ ਕੇ ਨੌਕਰੀ ਤੋਂ ਕਰੂੰ ਬਾਹਰ ਤੇ SHO ਸੁੰਘਦੇ ਫਿਰਨਗੇ ਵੀ ਕਿਤੇ ਮੇਰੇ ਥਾਣੇ ਦੇ ਵਿੱਚ ਕਿਸੇ ਪਿੰਡ ਕਿਸੇ ਘਰ 'ਚ ਚਿੱਟਾ ਤਾਂ ਨਹੀਂ ਹੈਗਾ ਚੰਡੀਗੜ੍ਹ ਜਾਂਦੇ ਹਾਂ ਨਾ ਆਪਾਂ ਚੰਡੀਗੜ੍ਹ ਮੋਹਾਲੀ ਤੱਕ ਸੀਟ ਬੈਲਟ ਚੇਤੇ ਨਹੀਂ ਆਉਂਦੀ ਚੰਡੀਗੜ੍ਹ ਵੜਦੇ ਸਾਰ ਆਪਣੇ ਆਪ ਸੀਟ ਬੈਲਟ ਨੂੰ ਹੱਥ ਜਾਣਾ ਸ਼ੁਰੂ ਹੁੰਦੇ ਪਾ ਲਓ ਸੀਟ ਬੈਲਟ ਇਹ ਦੋਸਤੋ 3 ਬੰਦਿਆਂ ਨੇ ਬੇੜਾ ਗਰਕ ਕਰਤਾ ਬੇਈਮਾਨ ਪੁਲਸੀਏ ਜਿਹੜੇ ਚਿੱਟਾ ਤਸਕਰਾਂ ਦੇ ਸਾਥੀ ਹੈ ਚਿੱਟਾ ਵੇਚਣ ਵਾਲੇ ਤੇ ਸਮੇਂ ਦੇ ਸੱਤਾਧਾਰੀ ਲੋਕ ਇਹ ਆਪਣੀ ਆਈ ਤੇ ਨਾ ਪੁਲਿਸ ਵਾਲੇ ਪੱਤਾ ਨਹੀਂ ਹਿੱਲਣ ਦਿੰਦੇ ਜੇ ਆਪਣੀ ਆਈ ਤੇ ਆ ਜਾਣ ਤੇ ਨੱਕੇ ਦੇ ਵਿੱਚੋਂ ਧਾਗਾ ਨਗਾ ਦਿੰਦੇ ਮਿੰਟੋ ਮਿੰਟੀ ਸਾਰਾ ਕੁਝ ਸਾਹਮਣੇ ਲੈ ਆਉਂਦੇ ਪਰ ਅਫਸੋਸ ਹੈ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹ ਡਿਊਟੀ ਵਾਲੇ ਚਿੱਟਾ ਪਕਾ ਰਹੇ ਇਹਨਾਂ ਦੀ ਕੀ ਜ਼ਰੂਰਤ ਹੈ ਇਹਦਾ ਰਾਜਪੂਤ ਹੈ ਜਿਸਕਾ ਰਾਜ ਉਸੀ ਕੇ ਪੂਤ ਉਹਦੇ ਬਿਸਤਰਾ ਝਾੜਨ ਲੱਗ ਜਾਂਦੇ ਆ ਵਿਚਾਰੇ ਇਹ ਥਾਣੇਦਾਰਾਂ ਦੀ ਤਾਂ ਗੱਲ ਛੱਡ ਦਿਓ ਮੈਂ IPS ਦੇਖਿਆ ਦੋਸਤੋ ਜਿਨ੍ਹਾਂ ਦੀ ਜ਼ਮੀਰ ਮਰ ਗਈ ਮੈਂ IAS ਦੇਖਿਆ ਜਿਨ੍ਹਾਂ ਦੀ ਜ਼ਮੀਰ ਮਰ ਗਈ ਮੈਂ ਜਲੰਧਰ ਗਿਆ ਦਲਿਤ ਬੱਚੇ ਬੱਚੀਆਂ ਧਰਨੇ ਤੇ ਬੈਠੇ ਆ SC ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹਦਾ ਪੂਰੇ ਪੰਜਾਬ ਦੇ ਵਿੱਚ ਇਹਨਾਂ ਸਰਕਾਰਾਂ ਵਾਲਿਆਂ ਨੇ ਜਨਾਜ਼ਾ ਕੱਢਿਆ ਹੋਇਆ ਮੈਂ ਜਿੱਦਣ ਕਾਗਜ਼ ਦਾਖਲ ਕੀਤੇ ਇੱਕ ਦਲਿਤ ਪਰਿਵਾਰ ਦੀ ਬੱਚੀ ਫਗਵਾੜੇ ਤੋਂ ਆਈ ਇੱਕ ਕਾਲਜ ਦੀ ਪ੍ਰਿੰਸੀਪਲ ਦਾ ਆਡੀਓ ਸੁਣਾਇਆ ਪ੍ਰਿੰਸੀਪਲ ਕੀ ਕਹਿ ਰਹੀ ਹੈ ਕਹਿੰਦੀ ਤੁਹਾਡੇ ਕੋਲੇ ਔਕਾਤ ਨਹੀਂ ਪੜ੍ਹਾਈ ਕਰਨ ਦੀ ਕਾਲਜ ਤੋਂ ਬਾਹਰ ਚੱਲੋ ਜਲੰਧਰ ਗਿਆ ਮੈਂ
डीसी ਨੂੰ ਫੋਨ ਕੀਤਾ ਜਦੋਂ ਬੱਚੇ ਮੇਰੇ ਕੋਲੇ ਆਏ ਮੈਂ ਫੋਨ ਕਰਨ ਲੱਗ ਗਿਆ ਡੀਸੀ ਜਲੰਧਰ ਨੇ ਫੋਨ ਨਹੀਂ ਚੱਕਿਆ ਸ਼ਾਮ ਤੱਕ ਫੋਨ ਕਰੀ ਗਿਆ ਨਹੀਂ ਚੱਕਿਆ ਮੈਂ ਬੱਚਿਆਂ ਨੂੰ ਕਿਹਾ ਦੂਜੇ ਦਿਨ ਤੁਹਾਡੇ ਕੋਲੇ ਜਲੰਧਰ ਆਉਂਗਾ ਦੂਜੇ ਦਿਨ ਤੁਰਨ ਲੱਗਾ ਫਿਰ ਡੀਸੀ ਨੂੰ ਫੋਨ ਕੀਤਾ ਫੋਨ ਨਹੀਂ ਸਾਹਿਬ ਨੇ ਚੱਕਿਆ ਮੈਂ ਜਲੰਧਰ ਪਹੁੰਚ ਗਿਆ ਸਾਰੀ ਜਲੰਧਰ ਦੀ ਮੀਡੀਆ ਪ੍ਰੈਸ ਬੈਠੀ ਆ ਬੱਚੇ ਬੱਚੀਆਂ ਜਿਹੜੇ ਧਰਨੇ ਤੇ ਬੈਠੇ ਆ ਜਿਨ੍ਹਾਂ ਨੂੰ ਕਾਲਜ ਯੂਨੀਵਰਸਿਟੀ ਨੇ ਬਾਹਰ ਕੱਢਿਆ ਹੋਇਆ ਮੈਂ ਨਾਲ ਲਏ ਏਡੀਸੀ ਦੇ ਦਫ਼ਤਰ 'ਚ ਚਲੇ ਗਿਆ ਏਡੀਸੀ ਸਾਹਿਬ ਨੂੰ ਜਾ ਕੇ ਪੁੱਛਿਆ ਵੀ ਡੀਸੀ ਸਾਹਿਬ ਫੋਨ ਨਹੀਂ ਚੱਕਦੇ ਕਿੱਥੇ ਹੈ ਏਡੀਸੀ ਸਾਹਿਬ ਕਹਿ ਰਹੇ ਆ ਕਹਿੰਦੇ ਡੀਸੀ ਸਾਹਿਬ ਬੜੇ ਸਖਤ ਬਿਮਾਰ ਹੈ ਬੈੱਡ ਰਿਡਨ ਨੇ ਗੱਲ ਨਹੀਂ ਕਰ ਸਕਦੇ ਹੋ ਮੈਂ ਚੰਗਾ ਜੀ ਡੀਸੀ ਸਾਹਿਬ ਦੀ ਕੋਈ ਦਰਖਾਸਤ ਆਈ ਹੋਊਗੀ ਮੈਡੀਕਲ ਲੱਗ ਕੇ ਚਪੜਾਸੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਨਿਯਮ ਤੇ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ ਡੀਸੀ ਦੀ ਦਿਹਾੜੀ ਤਕਰੀਬਨ 17-18 ਹਜ਼ਾਰ ਰੁਪਈਆ ਦਿਹਾੜੀ ਹੈ ਦਿਖਾਓ ਕਿੱਥੇ ਆ ਉਹਦੀ ਅਰਜ਼ੀ ਮੈਡੀਕਲ ਕਿੱਥੇ ਆ ਮੈਡੀਕਲ ਲੀਵ ਕਿੱਥੇ ਆ ਤੇ ਜਦੋਂ ਮੈਂ ਕੀਤੀ ਥੋੜ੍ਹੀ ਜਿਹੀ ਜ਼ੋਰ ਦੇ ਨਾਲ ਮੰਗ ਏਡੀਸੀ ਨੇ ਦੇਖਿਆ ਵੀ ਇਹ ਤਾਂ ਪੰਗਾ ਮੇਰੇ ਗੱਲ ਪੈ ਗਿਆ ਫਟਾਫਟ ਆਪਣੇ ਫੋਨ ਦੇ ਡੀਸੀ ਦਾ ਨੰਬਰ ਮਿਲਾਇਆ ਡੀਸੀ ਨੇ ਕੜਕ ਕਰਦਾ ਉਹਦੇ ਫੋਨ ਤੋਂ ਫੋਨ ਚੱਕ ਲਿਆ ਏਡੀਸੀ ਸਾਹਿਬ ਕਹਿੰਦੇ ਡੀਸੀ ਸਾਹਿਬ ਐਮਐਲਏ ਬੈਂਸ ਆਇਆ ਲੁਧਿਆਣੇ ਕਰਿਓ ਗੱਲ ਤੇ ਮੈਨੂੰ ਨਾਲ ਗੱਲ ਕਰਦੇ ਮੈਂ ਡੀਸੀ ਸਾਹਿਬ ਫੋਨ ਹੀ ਨਹੀਂ ਚੱਕਦੇ ਉਸੇ ਕਹਿੰਦਾ ਬੈਂਸ ਸਾਹਿਬ ਮੇਰੇ ਕੋਲੇ ਤੁਹਾਡਾ ਨੰਬਰ ਸੇਵ ਨਹੀਂ ਗਾ ਸ਼ਰਮ ਉਹ ਅਧਿਕਾਰੀ ਜਿਹੜਾ ਜ਼ਿਲ੍ਹੇ ਦਾ ਕਸਟੋਡੀਅਨ ਜਿਹਦੇ ਕੋਲੇ ਲੋਕਾਂ ਨੇ ਆਪਣੀ ਕੰਪਲੇਂਟ ਲੈ ਕੇ ਜਾਣਾ ਜਿਹਦਾ ਨੰਬਰ ਸੇਵ ਆ ਉਹਦਾ ਹੀ ਫੋਨ ਚੱਕਣਾ ਗਏ ਤੁਸੀਂ ਦੋਸਤੋ ਇਹ ਆਰੋਗੈਂਟ ਗਰਦਨ ਦੇ ਵਿੱਚ ਹੰਕਾਰ ਦਾ ਕਿੱਲਾ ਆੜਿਆ ਮੈਂ ਡੀਸੀ ਸਾਹਿਬ ਚੰਗਾ ਕਹਿੰਦਾ ਕੰਮ ਦੱਸੋ ਕੀ ਹੈ ਮੈਂ ਕੰਮ ਬਾਅਦ 'ਚ ਦੱਸੂ ਮੈਨੂੰ ਏਡੀਸੀ ਨੇ ਕਿਹਾ ਵੀ ਤੁਸੀਂ ਬੜੇ ਸਖਤ ਬਿਮਾਰ ਹੋ ਤੁਸੀਂ ਆਪਣੀ ਮੈਡੀਕਲ ਲੀਵ ਭੇਜੀ ਹੈ ਡੀਸੀ ਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਹੋਣਾ ਵੀ ਤੂੰ ਘਰੇ ਬੈਠਾ ਟਰੀਆਂ ਮਾਰ ਰਿਹਾ ਜਵਾਕਾਂ 'ਚ ਤੇਰੀ ਅਰਜ਼ੀ ਕਿੱਥੇ ਆ ਤੇਰੀ ਮੈਡੀਕਲ ਲੀਵ ਕਿੱਥੇ ਆ ਡੀਸੀ ਨੇ ਪੜਕ ਕਰਕੇ ਫੋਨ ਬੰਦ ਕਰਤਾ ਏਡੀਸੀ ਨੇ ਬੜੀ ਵਾਰੀ ਫੋਨ ਮਿਲਾਇਆ ਚੱਕਿਆ ਨਹੀਂ ਉਹਨੇ ਮੈਂ ਆਪਣੇ ਮੋਬਾਈਲ ਤੋਂ ਡੀਸੀ ਨੂੰ ਮੈਸੇਜ ਟਾਈਪ ਕੀਤਾ ਪ੍ਰੈਸ ਦੇ ਸਾਹਮਣੇ ਮੈਂ ਡੀਸੀ ਸਾਹਿਬ ਲੋਕਾਂ ਦੇ ਹਕੂਕਾਂ ਦੀ ਰਾਖੀ ਤੇ ਜਿਹੜੇ ਮੈਨੂੰ ਸੰਵਿਧਾਨਕ ਤੌਰ ਤੇ ਹਕੂਕ ਮਿਲੇ ਉਹਨਾਂ ਦੀ ਰਾਖੀ ਬੈਂਸ ਨੂੰ ਕਰਨੀ ਆਉਂਦੀ ਹੈ ਵੱਡੇ ਵੱਡੇ ਬੇਈਮਾਨ ਤੇ ਹੰਕਾਰੀ ਅਫਸਰਾਂ ਦੀ ਗਰਦਨ ਚੋਂ ਕਿੱਲਾ ਕੱਢਣਾ ਆਉਂਦਾ ਪੰਜਾਬ ਵਿਧਾਨ ਸਭਾ ਦੇ ਅੰਦਰ ਵਿਸ਼ੇਸ਼ ਅਧਿਕਾਰ ਕਮੇਟੀ ਪ੍ਰਿਵਿਲੇਜ ਕਮੇਟੀ ਜਿੱਥੇ ਤੇਰੇ ਵਰਗੇ ਵਿਗੜੇ ਤਿਗੜੇ ਅਫਸਰ ਸਿੱਧੇ ਕੀਤੇ ਜਾਂਦੇ ਆ ਤਿਆਰ ਹੋ ਜਾ ਤੂੰ ਮੈਨੂੰ ਨਾਲ ਦੀ ਨਾਲ ਡੀਸੀ ਸਾਹਿਬ ਦਾ ਮੈਸੇਜ ਆਇਆ ਮੈਂ ਪੱਤਰਕਾਰਾਂ ਨੂੰ ਪੜਾਇਆ ਮੈਸੇਜ ਉੱਤੇ ਲਿਖਦੇ ਆ ਕਹਿੰਦੇ ਮੇਰਾ ਬਾਪ ਬੜਾ ਸਖਤ ਬਿਮਾਰ ਹੈ ਝੂਠ ਦੇ ਪੈਰ ਨਹੀਂ ਹੁੰਦੇ ਏਡੀਸੀ ਕਹਿ ਰਿਹਾ ਡੀਸੀ ਬਿਮਾਰ ਆ ਕਿਉਂਕਿ ਚਿੱਠੀ ਨਹੀਂ ਭੇਜੀ ਪੰਗਾ ਪੈ ਗਿਆ ਨਾ ਮੈਡੀਕਲ ਨਹੀਂ ਭੇਜਿਆ ਅਰਜ਼ੀ ਨਹੀਂ ਭੇਜੀ ਇਸ ਕਰਕੇ ਬਾਪੂ ਬਿਮਾਰ ਕਰਤਾ ਜਦੀ ਮੈਂ ਪੱਤਰਕਾਰਾਂ ਨੂੰ ਦਿਖਾਇਆ ਮੈਂ ਕਿਹਾ ਆਹ ਲੋਕ ਜਿਹੜੇ ਲੋਕਾਂ ਦੀ ਸੇਵਾ ਵਾਸਤੇ ਅਫਸਰ ਬਿਠਾਏ ਹੋਏ ਆ ਸ਼ਾਮ ਨੂੰ ਬੱਚਿਆਂ ਦਾ ਫੋਨ ਆਉਣਾ ਸ਼ੁਰੂ ਹੋ ਗਿਆ ਬੈਂਸ ਸਾਹਿਬ ਬਹੁਤ ਧੰਨਵਾਦ ਕਾਲਜ ਯੂਨੀਵਰਸਿਟੀਆਂ ਵਾਲੇ ਆਏ ਤੇ ਸਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਇਹ ਆ ਡਿਊਟੀ ਮੇਰਾ ਕੋਈ ਅਹਿਸਾਨ ਨਹੀਂ ਇਹ ਪੀਡੀਏ ਦੇ ਜਿੰਨੇ ਕੈਂਡੀਡੇਟ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣੇ ਆ ਇਹ ਸਿਰਫ ਟ੍ਰੇਲਰ ਆ ਬੈਂਸ ਦਾ ਫਿਲਮ ਇਹ ਚਲਾ ਕੇ ਦਿਖਾਉਣਗੇ ਤੁਹਾਨੂੰ ਸਾਰੇ ਦੋਸਤ ਨਾ ਚੱਲੇ ਫਿਲਮ ਫੇਰ ਸਾਨੂੰ